मसीही तलीम दी क्लास से सारे ही बच्चों नू या यीशु मसीह दी उम्मीद है कि आप सब ने अध्याय पंजे के प्रश्नों उत्तरों ध्यान दे नाल सुनिया होगा अते अपनी कॉपी ते नोट किया होगा। सो अज दी ऑनलाइन क्लास दे विच असी अध्याय छेवें नू पढ़ांगे। अध्याय छेवां सलाम ए मरियम दी दुआ। पेज नंबर सलाम ए मरियम फजल नाल भरी हुई खुदावन तेरे नाल है। तू औरतां विचों तन है अते तन है तेरे पेट दा फल यीशु। ऐ हज़रत मरियम खुदा दी मां असा गुनाहगारां लई दुआ कर हुण ते साडी मौत दे वेले आमीन। खुदावन दी दुआ पढ़न दे बाद ही साडा सलाम ए मरियम पढ़न दा दस्तूर इस लई है कि असी अपनी दुआ धन कुआरी मरियम दे राहीं खुदा दे अगे पेश करना चाहते हाँ। सलाम ए मरियम का पहला हिस्सा। जबराइल फरिश्ते अते संतनी एलिजबेथ ने रूह पाक दे नाल सलाम ए मरियम का पहला हिस्सा बनाया। कलीसिया ने शब्द सलाम ए मरियम दे बाद अते यीशु तेरे पेट का फल दे बाद विच जोड़े हैं। कलीसिया ने दूसरा हिस्सा यानी ऐ हज़रत मरियम खुदा की माँ भी बनाया है। सलाम ए मरियम फजल नाल परी हुई मुकद्दस मरियम फजल नाल परी हुई इसलिए अखवादी है क्योंकि उसने अपनी जिंदगी दे शुरू तो ही हर इंसान अते हर फरिश्ते नालों वद फजल पाया है। ये फजल उसने कदी भी छोटे तो छोटे गुनाह नाल भी ना गवाया सगो बड़ी हिम्मत अते कमाल नेकी करके उन्हों वधाउंदी रही। खुदावन तेरे नाल है खुदा दूसरियां मनुखां नाड़ो मरियम नाल बहुता है। नंबर वन क्योंकि उसने उन्हों दूसरा नाड़ो बहुते फजल नाल मालामाल कीता है। सिर्फ उन्हों इकली नू ही मारूसी गुनाह तो मुक्त रखिया है अते छोटे तो छोटे इख्तियारी गुनाह नाल भी अपवित्र ना होन दिता। नंबर टू पाक तसलीस ने उस दे विच तजसम दे राज नू पूरा कीता है। नंबर थ्री क्योंकि स्वर्ग विच मुकद्दस मरियम सब तो उच्चे दर्जे ते है ते सारे संतां नालों बहुता खुदा दे नेड़े है। पेज नंबर 44 तू औरतां विचों धन है मुकद्दस मरियम औरतां विचों धन है यानी खुश नसीब है अते सब औरतां विचों तारीफ दे लायक है। नंबर वन क्योंकि खुदा ने सबना विचों उसनों ही अपने होण लई चुनिया अते धरती उत्ते इह सब तो वड्डी इज्जत है। नंबर टू खुदा दे खास फजल नाल ओ इक्को समय कुआरी अते मां रही। नंबर थ्री उसने जमीन उते सब औरतां नालों बहुता फजल अते स्वर्ग विच सभना नालों वध महिमा पाई। रूह पाक ने आप उसनू ए कहण लई वरदान प्रदान कीता वेख हुण तो सब पीढ़ियां मैनू धन कहणगियां। धन है तेरे पेट दा फल यीशु। जद असी ए कहिंदे हां तां साडी ए दुआ हुंदी है कि यीशु मसीह साडा खुदावन धन कुआरी मरियम दा बेटा सभना नालों वध अते हमेशा लई मुबारक है। मुकद्दस मरियम आप फरमाउंदी है सारियां पीढ़ियां मैनूं धन कहणगियां क्योंकि सर्वशक्तिमान परमेश्वर ने मेरे लई महान काम कीते हन उसदा नाम पवित्र है। सलाम ए मरियम दा दूसरा हिस्सा। कलीसिया ने रूह पाक दी हदायत नाल सलाम ए मरियम दा दूसरा हिस्सा बनाया। असां गुनाहगारां लई दुआ कर असीं इस लई कहिंदे हां तां जो अपनी रूहानी गरीबी अते बुराई दे लई मां मरियम दा रहम अते तरस मंगीए अते उसदी सिफारिश उत्ते अपना भरोसा जाहर करिए। हुण ते साडी मौत दे वेले असीं इस लई कहिंदे हां क्यों जो सानूं हर वेले मां मरियम दी मदद ते हिफाजत दी लोड़ रहिंदी है। खास करके साडी मौत दे वेले मां मरियम मौत दे वेले बीमारां लई सबर नाल सहन करन दुनिया दी दीआं फानी चीज़ां तो नफरत करन अते खुदा उत्ते मजबूत भरोसा रखन दा फजल हासिल करन नाल सानूं तसल्ली दिंदी है। जेकर फायदेमंद होवे तां उन्हां दर्दां ते तकलीफां नूं हौलियां करवाउंदी है अते शैतान दी आखरी अजमैशां दा मुकाबला करन दी ताकत अते आखर तक खुदा दी मुहब्बत विच कैम रहन दा फजल हासिल करदी है। सलाम ए मरियम दी दुआ हमेशा पढ़नी चाहीदी। सानू खुदा दे बेटे दे देहधारी होण नू याद करना
उसकी मुकद्दस माँ की इज्जत करनी चाहिदी है हर वेले ते खास करके मौत दे वेले उसकी सिफारिश मंगण लई इस्लाम ए मरियम की दुआ अक्सर करनी चाहिदी है। ये दुआ सानू खुदा दे बेटे दे देहधारी होण दी याद दिलाउंदी है। जिहड़े शब्द असीं बोलदे हां उही शब्द जबराइल फरिश्ते ने इस्तेमाल कीते सन जद उसने खुदा दे बेटे दे देहधारी होण दी खुशखबरी मरियम नूं दित्ती। कैथोलिक कलीसिया धन कुआरी मरियम की इन्नी इज्जत क्यों करती है? कैथोलिक कलीसिया धन कुआरी की इन्नी वड्डी मुहब्बत अते उसकी शान का इजहार इसलिए करती है क्योंकि वह खुदा की बेदाग मां है अते कलीसिया उस दियां दुआवां जां सिफारशां उत्ते बड़ा भरोसा रखती है। कैथोलिक धन कुआरी मरियम नूं सिजदा नहीं करते, सिजदा तो वह सिर्फ सच्चे खुदा नूं ही करते हैं पर इसकी वड्डी इज्जत जरूर करते हैं। ये भी बिल्कुल दुरुस्त है ते इस तरह करन नाल ओ सही करते हैं भावें वह खुदा दे सिवाय होर किसी हस्ती नूं सिजदा नहीं करते। फिर भी जिन्हां नूं खुदा ने इज्जत बख्शी है वह उन्हां दी इज्जत करते अते उन्हां नाल मुहब्बत रखते हैं। खुदा ने यीशु मसीह की माँ नूं सब तो वड्डी इज्जत बख्शी है। कैथोलिक माँ मरियम दी मसीह नालों बहुत ही इज्जत नहीं करते क्योंकि मसीह नूं तां ओह सिजदा करते हैं ते धन कुआरी मरियम नूं खुदा दी सब तो उत्तम इंसान समझ के सिर्फ इज्जत करते हैं। आखिर विच जिहड़ी इज्जत वह माँ मरियम की करते हैं वह मसीह की ही की जाती है क्योंकि मसीह की खातर ही तो धन कुआरी मरियम की इज्जत करते हैं। प्रोस्टेंट आम तौर पर धन कुआरी मरियम कहते हैं, कैथोलिक उन्हों हमेशा धन कुआरी माँ मरियम कहते हैं। उन्होंने यह बड़ा गलत ख्याल है कि माँ की इज्जत करन नाल बेटा नाराज हुंदा है। धन कुआरी मरियम हुण स्वर्ग विच है, दूसरे संतां वांग नहीं जिन्हां दी सिर्फ रूह ही स्वर्ग विच है, पर खुदा ने धन कुआरी मरियम दे बदन नूं जिंदा कीता ते उसनूं फिर उसकी रूह नाल मिलाया। इसलिए माँ मरियम स्वर्ग विच बदन ते रूह नाल है, जिस तरह के चुने हुए आखिरी दिन होणगे असीं माँ मरियम ते जिंदा किए जाण अते असमान ते उठाए जाण दी यादगिरी ईद 15 अगस्त नूं मनाउंदे हां। मसीह दे जी उठण अते असमान ते जाण अते मुकद्दस मरियम दे जिंदा किए जाण ते असमान ते उठाए जाण विच इह फर्क है कि प्रभु येसु खुदा होण दे कारण अपनी ही कुदरत नाल जी उठिया ते असमान ते चढ़ गया, पर मुकद्दस मरियम इंसान होण दे कारण खुदा दी कुदरत नाल जिंदा कीती गई अते असमान उत्ते उठाई गई। धन कुआरी मरियम खुदा दी माँ। धन कुआरी मरियम खुदा दी माँ इसलिए है कि उसका बेटा जिहड़ा उसके गर्भों इंसान के तौर पर पैदा होया सिर्फ आदमी नहीं सगों सचमुच खुदा भी सी। किसी कैथोलिक के दिल विच कदी यह ख्याल नहीं आया कि धन कुआरी मरियम ने मसीह नूं उसकी खुदाई जात बख्शी है, यह कहना पाप है। पर माँ मरियम सचमुच मसीह की माँ है, इसलिए जे मसीह खुदा है तो माँ मरियम खुदा की माँ है। वह यीशु नूं आख सकती है कि जे तू खुदा है तो मैं तेरी माँ हाँ। पंजवीं सदी विच नस्टोरियम ने गलती नाल मन्या कि मसीह विच दो शख्स हैं अते दावा किया कि माँ मरियम सिर्फ इंसानी शख्स की माँ है तो खुदाई शख्स की माँ नहीं। इन्हां गलत ख्यालों नूं एफसस की आम महासभा जनरल काउंसिल ऑफ एफसस विच उन्हां शब्दों नाल रद्द किया गया। जे कोई आखे कि धन कुआरी मरियम खुदा की माँ नहीं है तो उहदे उत्ते लानत होवे। असीं माँ मरियम नूं साडी माँ भी कहिंदे हाँ। इस ते तों साडा इह मतलब है कि असी मुकद्दस मरियम नूं अपनी राणी जाहर करिए। साडे राजे मसीह की माँ दे होण दे नाते वह सचमुच राणी है। स्वर्ग विच सारिया फरिश्तियां अते मुबारक लोकां नालों उच्चा होण करके अते खुदा अगे सब तो वध इज्जत वाली होण करके उसदा स्वर्ग विच राणी अखवाउणा ठीक है। धन कुआरी माँ मरियम की सिफारिश उत्ते सानू बहुता भरोसा रखना चाहिए है क्योंकि वह साडी भी माँ है
ਅਤੇ ਸਵਰਗ ਵਿੱਚ ਆਪਣੇ ਇਲਾਹੀ ਬੇਟੇ ਨਾਲ ਬੜਾ ਪਿਆਰ ਰੱਖਦੀ ਹੈ। ਅਸੀਂ ਮੁਕੱਦਸ ਮਰੀਮ ਨੂੰ ਸਾਡੀ ਮਾਂ ਇਸ ਲਈ ਕਹਿੰਦੇ ਹਾਂ। ਨੰਬਰ 1, ਕਿਉਂਕਿ ਉਹ ਸਾਨੂੰ ਬੇਹੱਦ ਰਹਿਮ ਨਾਲ ਪਿਆਰ ਕਰਦੀ ਹੈ। ਨੰਬਰ 2, ਸਾਨੂੰ ਮਸੀਹ ਬਖਸ਼ਣ ਨਾਲ ਉਸਨੇ ਰੂਹ ਦੀ ਰੂਹਾਨੀ ਜ਼ਿੰਦਗੀ ਦਿੱਤੀ ਹੈ। ਨੰਬਰ 3, ਮਸੀਹ ਦੇ ਭਰਾ ਹੋਣ ਦੇ ਨਾਤੇ ਅਸੀਂ ਦਾਅਵਾ ਕਰ ਸਕਦੇ ਹਾਂ ਕਿ ਉਹ ਸਾਡੀ ਵੀ ਮਾਂ ਹੈ। ਨੰਬਰ 4, ਕਿਉਂਕਿ ਯਿਸੂ ਨੇ ਸਲੀਬ ਉੱਤੇ ਧੰਨ ਮਾਂ ਮਰੀਮ ਨੂੰ ਸਾਡੀ ਮਾਂ ਮੁਕਰਰ ਕੀਤਾ। ਸਲੀਬ ਦੇ ਹੇਠਾਂ ਯਿਸੂ ਦੀ ਮਾਂ, ਉਸਦੀ ਮਾਂ ਦੀ ਭੈਣ ਮਰੀਮ ਕਲੋਪਾਸ ਦੀ ਪਤਨੀ ਅਤੇ ਮਰੀਮ ਮਗਦਲੀਨੀ ਖੜੀਆਂ ਸਨ। ਤਦ ਯਿਸੂ ਨੇ ਆਪਣੀ ਮਾਂ ਨੂੰ ਅਤੇ ਉਸ ਚੇਲੇ ਨੂੰ ਜਿਸਨੂੰ ਪਿਆਰ ਕਰਦਾ ਸੀ ਕੋਲ ਖਲੋਤੇ ਦੇਖਿਆ ਤਾਂ ਆਪਣੀ ਮਾਂ ਨੂੰ ਆਖਿਆ, ਬੀਬੀ ਵੇਖ ਤੇਰਾ ਪੁੱਤਰ। ਫਿਰ ਉਸ ਚੇਲੇ ਨੂੰ ਆਖਿਆ, ਵੇਖ ਤੇਰੀ ਮਾਂ। ਮੁੱਢ ਤੋਂ ਹੀ ਕੁੱਲ ਦੁਨੀਆ ਨੂੰ ਸਲੀਬ ਹੇਠਾਂ ਖਲੋਤੇ ਚੇਲੇ ਸੰਤ ਯੂਹੰਨਾ ਵਿੱਚ ਸਾਰੀ ਆਦਮ ਜਾਤ ਦਾ ਨੁਮਾਇੰਦਾ ਵੇਖਿਆ ਹੈ ਅਤੇ ਯਿਸੂ ਦੇ ਸ਼ਬਦਾਂ ਵਿੱਚ ਰੂਹਾਨੀ ਅਰਥਾਂ ਨੂੰ ਪੜਿਆ ਹੈ, ਜਿਨ੍ਹਾਂ ਨਾਲ ਅਸੀਂ ਯਿਸੂ ਦੇ ਮੁਕੱਦਸ ਮਰੀਮ ਨੂੰ ਸਾਰੀਆਂ ਮਾਨਵ ਜਾਤੀਆਂ ਦੀ ਮਾਂ ਮੁਕਰਰ ਕੀਤਾ। ਅਸੀਂ ਮੁਕੱਦਸ ਮਰੀਮ ਦੀ ਮਦਦ ਦੇ ਰੋਜ਼ਾਨਾ ਤਜਰਬੇ ਅਤੇ ਕਲੀਸਿਆ ਦੀ ਤਲੀਮ ਨਾਲ ਹੀ ਨਹੀਂ ਜਾਣਦੇ ਕਿ ਉਹ ਆਪਣੇ ਇਲਾਹੀ ਬੇਟੇ ਦੇ ਕੋਲ ਬੜੀ ਲਿਆਕਤ ਰੱਖਦੀ ਹੈ, ਸਗੋਂ ਖੁਦ ਅਕਲ ਸਾਨੂੰ ਦੱਸਦੀ ਹੈ ਕਿ ਜੇ ਹੋਰ ਸੰਤ ਖੁਦਾ ਕੋਲ ਰੁਤਬਾ ਰੱਖਦੇ ਹਨ ਤਾਂ ਉਹ ਜਿਹੜੀ ਖੁਦਾ ਦੀ ਮਾਂ ਹੈ ਅਤੇ ਸਾਰਿਆਂ ਫਰਿਸ਼ਤਿਆਂ ਅਤੇ ਸੰਤਾਂ ਨਾਲੋਂ ਮਹਾਨ ਅਤੇ ਫਜ਼ਲ ਵਿੱਚ ਵੱਧ ਕੇ ਹੈ, ਆਪਣੇ ਇਲਾਹੀ ਬੇਟੇ ਦੇ ਕੋਲ ਯਕੀਨਨ ਬੜਾ ਰੁਤਬਾ ਰੱਖਦੀ ਹੈ। ਪਾਕ ਅੰਜੀਲ ਵੀ ਸਾਨੂੰ ਦੱਸਦੀ ਹੈ ਕਿ ਮਸੀਹ ਆਪਣੀ ਮਾਂ ਦੀ ਦੁਆ ਸੁਣਦਾ ਹੈ। ਮਾਂ ਮਰੀਮ ਖੁਦਾ ਦੀ ਮਾਂ, ਕੁਝ ਕਾਰਨ। ਜਦੋਂ ਅਸੀਂ ਕੁਆਰੀ ਮਰੀਮ ਖੁਦਾ ਦੀ ਮਾਂ ਦੇ ਵਿਸ਼ੇ 'ਤੇ ਗੱਲ ਕਰਦੇ ਹਾਂ ਤਾਂ ਸਾਡੇ ਸਾਹਮਣੇ ਕੁਝ ਪ੍ਰਸ਼ਨ ਆਉਂਦੇ ਹਨ। ਕੀ ਇਹ ਜ਼ਰੂਰੀ ਸੀ ਕਿ ਮਸੀਹ ਇੱਕ ਕੁਆਰੀ ਤੋਂ ਜਨਮ ਲੈਂਦਾ ਜਿਸ ਦੀ ਮੰਗਣੀ ਹੋ ਚੁੱਕੀ ਸੀ? ਹਾਂ, ਇਹ ਜ਼ਰੂਰੀ ਸੀ ਕਿ ਯਿਸੂ ਇੱਕ ਕੁਆਰੀ ਤੋਂ ਜਨਮ ਲੈਂਦਾ ਜਿਸ 'ਤੇ ਪਹਿਲੇ ਹੀ ਮੰਗਣੀ ਹੋ ਚੁੱਕੀ ਸੀ। ਇਸ 'ਤੇ ਹੇਠ ਲਿਖੇ ਕਾਰਨ ਹਨ। ਪਹਿਲਾ ਕਾਰਨ ਇਹ ਹੈ ਕਿ ਜਿਸ ਤਰ੍ਹਾਂ ਹਰ ਇਨਸਾਨ ਦੀ ਪੀੜ੍ਹੀ ਆਦਮੀ ਤੋਂ ਜਾਣੀ ਜਾਂਦੀ ਹੈ, ਉਸੇ ਤਰ੍ਹਾਂ ਯਿਸੂ ਦੀ ਪੀੜ੍ਹੀ ਵੀ ਆਦਮੀ ਤੋਂ ਸ਼ੁਰੂ ਹੋਣੀ ਚਾਹੀਦੀ ਹੈ। ਜਦੋਂ ਯਿਸੂ 30 ਸਾਲਾਂ ਦੇ ਹੋਏ ਤਾਂ ਉਹਨਾਂ ਨੇ ਸੇਵਾ ਦਾ ਕੰਮ ਸ਼ੁਰੂ ਕੀਤਾ ਅਤੇ ਲੋਕ ਉਹਨਾਂ ਨੂੰ ਯੂਸਫ ਦਾ ਬੇਟਾ ਕਹਿੰਦੇ ਸਨ। ਯਿਸੂ ਨੇ ਆਪਣਾ ਜਨਮ ਇਸ ਸੰਸਾਰ ਦੀਆਂ ਰੀਤੀਆਂ ਅਤੇ ਰਿਵਾਜ਼ਾਂ ਦੇ ਅਨੁਸਾਰ ਲਿਆ ਸੀ ਕਿ ਇਸੇ ਕਾਰਨ ਯਿਸੂ ਨੂੰ ਮੂਸਾ ਦੀ ਵਿਵਸਥਾ ਅਨੁਸਾਰ ਹੈਕਲ ਵਿੱਚ ਅਰਪਣ ਕੀਤਾ ਗਿਆ ਸੀ। ਪੀੜ੍ਹੀ ਪਿਤਾ ਦੇ ਨਾਂ ਤੋਂ ਚੱਲਦੀ ਹੈ, ਇਸ ਲਈ ਯੂਸਫ ਆਪਣੇ ਨਾਲ ਆਪਣੀ ਮੰਗੇਤਰ ਨੂੰ ਜਨਗਣਨਾ ਦੇ ਲਈ ਲੈ ਗਿਆ ਸੀ। ਮਰੀਮ ਉਦੋਂ ਗਰਭਵਤੀ ਸੀ। ਦੂਸਰਾ ਕਾਰਨ, ਇਹ ਮੰਗਣੀ ਇਸ ਲਈ ਵੀ ਜ਼ਰੂਰੀ ਸੀ ਤਾਂ ਕਿ ਯੂਸਫ ਉਸ ਬੱਚੇ ਦਾ ਪਾਲਣ ਪੋਸ਼ਣ ਕਰੇ, ਜਿਸ ਕਾਰਨ ਉਹ ਉਸਦਾ ਪਾਲਣ ਵਾਲਾ ਪਿਤਾ ਅਖਵਾਇਆ ਜਾਂਦਾ ਹੈ। ਤੀਸਰਾ ਕਾਰਨ, ਇਹ ਮੰਗਣੀ ਮਾਂ ਮਰੀਮ ਲਈ ਵੀ ਜ਼ਰੂਰੀ ਸੀ ਤਾਂ ਕਿ ਉਹ ਸੰਸਾਰ ਦੇ ਇਲਜ਼ਾਮਾਂ ਦੋਸ਼ਾਂ ਤੋਂ ਬਚਾਈ ਜਾਵੇ, ਬਦਨਾਮੀ ਤੋਂ ਬਚੀ ਰਹੇ ਅਤੇ ਯੂਸਫ ਉਸ ਦੀਆਂ ਜ਼ਰੂਰਤਾਂ ਨੂੰ ਪੂਰੀਆਂ ਕਰ ਸਕੇ। ਚੌਥਾ ਕਾਰਨ, ਇਹ ਮੰਗਣੀ ਸਾਡੇ ਸਾਰਿਆਂ ਲਈ ਵੀ ਜ਼ਰੂਰੀ ਸੀ ਕਿਉਂਕਿ ਯੂਸਫ ਇਸ ਦੀ ਗਵਾਹੀ ਦਿੰਦਾ ਹੈ ਕਿ ਯਿਸੂ ਨੇ ਇੱਕ ਕੁਆਰੀ ਤੋਂ ਜਨਮ ਲਿਆ ਹੈ। ਯੂਸਫ ਇੱਕ ਵਿਸ਼ਵਾਸੀ ਪਿਤਾ ਹੈ ਜੋ ਮਰੀਮ ਦੀ ਸ਼ੁੱਧਤਾ ਦੀ ਗਵਾਹੀ ਦਿੰਦਾ ਹੈ ਕਿਉਂਕਿ ਉਸਨੇ ਉਸ ਭੇਦ ਨੂੰ ਸਮਝ ਲਿਆ ਸੀ ਜਿਹੜਾ ਉਸਨੂੰ ਫਰਿਸ਼ਤੇ ਦੁਆਰਾ ਮਿਲਿਆ ਸੀ। ਯੂਸਫ ਦਾਊਦ ਦੀ ਸੰਤਾਨ ਮਰੀਮ ਨੂੰ ਆਪਣੀ ਪਤਨੀ ਬਣਾਉਣ ਤੋਂ ਨਾ ਡਰ ਕਿਉਂਕਿ ਜੋ ਕੁਝ ਉਸ ਦੇ ਗਰਭ ਵਿੱਚ ਹੈ ਉਹ ਪਵਿੱਤਰ ਆਤਮਾ ਵੱਲੋਂ ਹੈ। ਪੰਜਵਾਂ ਕਾਰਨ, ਇਹ ਇਸ ਲਈ ਵੀ ਜ਼ਰੂਰੀ ਸੀ ਕਿ ਮਰੀਮ ਦੇ ਉਹ ਸ਼ਬਦ ਮੰਨਣ ਯੋਗ ਹੋਣ ਜਿਹੜੇ ਉਸ ਨੇ ਆਪਣੇ ਕੁਆਰੇਪਨ ਬਾਰੇ ਕਹੇ ਸਨ। ਇਹ ਕਿਸ ਤਰ੍ਹਾਂ ਹੋ ਸਕਦਾ ਹੈ, ਮੈਂ ਤਾਂ ਮਰਦ ਨੂੰ ਨਹੀਂ ਜਾਣਦੀ, ਜਾਣੀ ਮੈਂ ਜੇ ਕੁਆਰੀ ਹਾਂ। ਜੇਕਰ ਉਸਦੀ ਮੰਗਣੀ ਨਾ ਹੋਈ ਹੁੰਦੀ ਤਾਂ ਉਸਨੇ ਆਪਣੇ ਗਰਭ ਧਾਰਨ ਨੂੰ ਛੁਪਾਉਣਾ ਸੀ। ਉਹ ਮੰਗੀ ਹੋਈ ਸੀ, ਇਸ ਲਈ ਉਸਨੂੰ ਝੂਠ ਬੋਲਣ ਦੀ ਕੋਈ ਜ਼ਰੂਰਤ ਨਹੀਂ ਸੀ। ਛੇਵਾਂ ਕਾਰਨ, ਇਹ ਇਸ ਲਈ ਵੀ ਜ਼ਰੂਰੀ ਸੀ ਤਾਂ ਕਿ ਉਹ ਸਾਰਿਆਂ ਦੋਸ਼ਾਂ ਨੂੰ ਖਤਮ ਕੀਤਾ ਜਾਵੇ ਜਿਨ੍ਹਾਂ ਦੁਆਰਾ ਦੂਸਰੀਆਂ ਕੁਆਰੀਆਂ ਪਾਪ ਕਰਨ ਦੇ ਬਾਅਦ ਬਹਾਨਾ ਬਣਾ ਕੇ ਆਪਣੀ ਗਲਤੀ 'ਤੇ ਪਰਦਾ ਪਾਉਂਦੀਆਂ ਕਿ ਖੁਦਾ ਦੀ
ਮਾਂ ਦੇ ਨਾਲ ਵੀ ਇਸ ਤਰ੍ਹਾਂ ਹੋਇਆ ਹੈ ਅਤੇ ਸਾਰੇ ਸੰਸਾਰ ਨੂੰ ਕੈਥੋਲਿਕ ਕਲੀਸੀਆ ਇਹ ਨਮੂਨਾ ਪੇਸ਼ ਕਰਦੀ ਹੈ ਕਿ ਜੋ ਕੁਆਰੀ ਹੈ ਅਤੇ ਮਸੀਹ ਦੀ ਮੰਗੇਤਰ ਵੀ ਹੈ। ਕੁਆਰੀ ਮਰੀਅਮ ਸਦਾ ਕੁਆਰੀ, ਯਸ਼ਾਇਆ ਨਬੀ ਦੀ ਪੁਸਤਕ ਵਿੱਚ ਲਿਖਿਆ ਹੋਇਆ ਹੈ, ਪਰ ਪ੍ਰਭੂ ਆਪ ਤੁਹਾਨੂੰ ਚਿੰਨ੍ਹ ਦੇਵੇਗਾ, ਇੱਕ ਕੁਆਰੀ ਗਰਭਵਤੀ ਹੋਵੇਗੀ ਅਤੇ ਪੁੱਤਰ ਨੂੰ ਜਨਮ ਦੇਵੇਗੀ ਅਤੇ ਉਸ ਦਾ ਨਾਂ ਇਮਾਨੁਅਲ ਹੋਵੇਗਾ। ਜਿਸ ਤਰ੍ਹਾਂ ਕਿ ਯਸ਼ਾਇਆ ਨਬੀ ਨੇ ਇੱਕ ਕੁਆਰੀ ਦੇ ਗਰਭਵਤੀ ਹੋਣ ਬਾਰੇ ਦੱਸਿਆ ਹੈ, ਉਹ ਸਹੀ ਹੈ। ਇਹ ਕੁਆਰੀ ਮਾਂ ਮਰੀਅਮ ਹੈ ਜਿਸਨੇ ਖੁਦਾ ਦੇ ਬੇਟੇ ਯਿਸੂ ਨੂੰ ਜਨਮ ਦਿੱਤਾ ਹੈ ਅਤੇ ਫਿਰ ਵੀ ਹਮੇਸ਼ਾ ਕੁਆਰੀ ਰਹੀ। ਨੰਬਰ 1, ਅਸੀਂ ਜਾਣਦੇ ਹਾਂ ਕਿ ਮਸੀਹ ਖੁਦਾ ਦਾ ਸੱਚਾ ਅਤੇ ਇਕਲੌਤਾ ਪੁੱਤਰ ਹੈ ਅਤੇ ਖੁਦਾ ਦੁਆਰਾ ਇਸ ਧਰਤੀ 'ਤੇ ਕੱਲਿਆ ਹੋਇਆ ਹੈ। ਜਿਸ ਤਰ੍ਹਾਂ ਲਿਖਿਆ ਹੈ, ਉਸ ਸਮੇਂ ਇੱਕ ਆਵਾਜ਼ ਆਕਾਸ਼ ਤੋਂ ਆਈ, ਇਹ ਮੇਰਾ ਪਿਆਰਾ ਪੁੱਤਰ ਹੈ ਜਿਸ ਤੋਂ ਮੈਂ ਖੁਸ਼ ਹਾਂ। ਜਿਸ ਤਰ੍ਹਾਂ ਉੱਪਰ ਦਰਸਾਇਆ ਗਿਆ ਹੈ ਕਿ ਖੁਦਾ ਬਾਪ ਮਸੀਹ ਦਾ ਪਿਤਾ ਹੈ, ਇਸ ਲਈ ਇਹ ਜੱਚਦਾ ਨਹੀਂ ਸੀ ਕਿ ਮਸੀਹ ਦਾ ਖੁਦਾ ਬਾਪ ਤੋਂ ਇਲਾਵਾ ਕੋਈ ਹੋਰ ਬਾਪ ਹੁੰਦਾ। ਜੇਕਰ ਇਸ ਤਰ੍ਹਾਂ ਹੁੰਦਾ ਹੈ ਤਾਂ ਇਹ ਵਡਿਆਈ ਖੁਦਾ ਨੂੰ ਨਹੀਂ ਪਰ ਉਸ ਆਦਮੀ ਨੂੰ ਜਾਂਦੀ ਜੋ ਮਸੀਹ ਦਾ ਇਨਸਾਨੀ ਬਾਪ ਹੁੰਦਾ। ਇਹੀ ਕਾਰਨ ਹੈ ਕਿ ਯਿਸੂ ਮਸੀਹ ਨੇ ਕੁਆਰੀ ਮਰੀਅਮ ਤੋਂ ਜਨਮ ਲਿਆ ਹੈ ਅਤੇ ਮਰੀਅਮ ਹਮੇਸ਼ਾ ਕੁਆਰੀ ਹੈ। ਦੂਸਰਾ ਕਾਰਨ ਇਹ ਹੈ ਕਿ ਅਸੀਂ ਆਪਣੀ ਰੋਜ਼ਾਨਾ ਜ਼ਿੰਦਗੀ ਵਿੱਚ ਬਹੁਤ ਸਾਰੀਆਂ ਗੱਲਾਂ ਕਰਦੇ ਹਾਂ ਅਤੇ ਸੁਣਦੇ ਹਾਂ ਅਤੇ ਜਿਹੜੇ ਸ਼ਬਦ ਅਸੀਂ ਬੋਲਦੇ ਹਾਂ ਆਪਣੇ ਦਿਮਾਗ ਵਿੱਚੋਂ ਬਾਹਰ ਕੱਢਦੇ ਹਾਂ ਜਾਂ ਸੁਣਨ ਦੁਆਰਾ ਆਪਣੇ ਦਿਮਾਗ ਵਿੱਚ ਸਵੀਕਾਰ ਕਰਦੇ ਹਾਂ, ਉਹ ਸ਼ਬਦ ਨਾ ਤਾਂ ਬੋਲਣ ਲੱਗਿਆਂ ਮੂੰਹ ਪਾੜ ਕੇ ਬਾਹਰ ਆਉਂਦੇ ਹਨ ਅਤੇ ਨਾ ਹੀ ਸੁਣਨ ਲੱਗਿਆਂ ਕੰਨਾਂ ਨੂੰ ਚੀਰ ਕੇ ਅੰਦਰ ਜਾਂਦੇ ਹਨ। ਇਸੇ ਤਰ੍ਹਾਂ ਯਿਸੂ ਜੋ ਕਿ ਖੁਦਾ ਦਾ ਇੱਕ ਨਿਰਾਲਾ ਅਤੇ ਸੱਚਾ ਸ਼ਬਦ ਹੈ, ਗਰਭ ਵਿੱਚ ਪੈਣ ਵੇਲੇ ਆਪਣੀ ਮਾਂ ਦੇ ਕੁਆਰੇਪਣ ਨੂੰ ਤੋੜੇ ਬਿਨਾਂ ਹੀ ਗਰਭ ਧਾਰਨ ਕਰ ਸਕਦਾ ਹੈ ਅਤੇ ਉਸਤੇ ਇਸ ਤਰ੍ਹਾਂ ਹੀ ਕੀਤਾ ਹੈ। ਇਸ ਲਈ ਕੁਆਰੀ ਮਰੀਅਮ ਯਿਸੂ ਨੂੰ ਗਰਭ ਧਾਰਨ ਵੇਲੇ ਵੀ ਕੁਆਰੀ ਰਹੀ ਹੈ। ਇਹੀ ਕਾਰਨ ਹੈ ਕਿ ਜਦੋਂ ਅਸੀਂ ਕਹਿੰਦੇ ਹਾਂ ਕਿ ਯਿਸੂ ਨੇ ਇੱਕ ਕੁਆਰੀ ਤੋਂ ਜਨਮ ਲਿਆ। ਤੀਸਰਾ ਕਾਰਨ ਇਹ ਹੈ ਕਿ ਜਿਸ ਤਰ੍ਹਾਂ ਸੰਤ ਯੋਹੰਨਾ ਦੀ ਅੰਜੀਲ ਵਿੱਚ ਲਿਖਿਆ ਹੈ, ਵੇਖੋ ਖੁਦਾ ਦਾ ਲੇਲਾ ਜੋ ਸੰਸਾਰ ਦੇ ਪਾਪ ਚੁੱਕ ਲੈਂਦਾ ਹੈ, ਸਾਫ਼ ਸਿੱਧ ਕਰਦਾ ਹੈ ਕਿ ਯਿਸੂ ਸਾਡੇ ਪਾਪਾਂ ਤੋਂ ਸਾਨੂੰ ਆਜ਼ਾਦ ਕਰਨ ਲਈ ਆਇਆ ਹੈ। ਹੁਣ ਅਸੀਂ ਜਾਣਦੇ ਹਾਂ ਕਿ ਇੱਕ ਆਦਮੀ ਜਿੰਨੀ ਦੇਰ ਤੱਕ ਉਹੀ ਆਪ ਪਾਪਾਂ ਤੋਂ ਆਜ਼ਾਦ ਨਹੀਂ ਹੈ ਤਾਂ ਉਹ ਦੂਸਰਿਆਂ ਦੇ ਪਾਪਾਂ ਨੂੰ ਕਿਵੇਂ ਨਿਸ਼ਕਲੰਕ ਚੁੱਕ ਸਕਦਾ ਹੈ। ਇਸ ਲਈ ਜੇਕਰ ਯਿਸੂ ਸਾਡੇ ਵਾਂਗ ਗੁਨਾਹ ਦੀ ਹਾਲਤ ਵਿੱਚ ਜਨਮ ਲੈਂਦਾ ਤਾਂ ਉਹ ਵੀ ਗੁਨਾਹ ਦੀ ਹਾਲਤ ਵਿੱਚ ਹੁੰਦਾ। ਇਸੇ ਕਰਕੇ ਯਿਸੂ ਨੇ ਇੱਕ ਕੁਆਰੀ ਤੋਂ ਜਨਮ ਲਿਆ ਹੈ ਤਾਂ ਕਿ ਉਸਦੀ ਮਨੁੱਖਤਾ ਪਾਪ ਰਹਿਤ ਹੋਵੇ, ਜਿਸ ਦੇ ਦੁਆਰਾ ਉਸਨੇ ਸਾਡੇ ਪਾਪ ਚੁੱਕਣੇ ਸੀ। ਸੰਤ ਪੌਲਸ ਵੀ ਇਸ ਲਈ ਦੱਸਦਾ ਹੈ ਕਿ ਬੇਸ਼ੱਕ ਮਸੀਹ ਹਰ ਗੱਲ ਵਿੱਚ ਸਾਡੇ ਵਰਗਾ ਸੀ ਪਰ ਉਹ ਪਾਪ ਤੋਂ ਨਿਰਦੋਸ਼ ਸੀ। ਸਾਡਾ ਮਹਾਂਪੁਰੋਹਿਤ ਇਹੋ ਜਿਹਾ ਨਹੀਂ ਜੋ ਸਾਡੇ ਨਾਲ ਸਾਡੀਆਂ ਕਮਜ਼ੋਰੀਆਂ ਵਿੱਚ ਹਮਦਰਦੀ ਨਾ ਕਰ ਸਕੇ, ਕਿਉਂਕਿ ਉਹ ਆਪ ਵੀ ਸਾਡੇ ਵਾਂਗ ਹਰ ਗੱਲ ਵਿੱਚ ਪਰਖਿਆ ਗਿਆ ਪਰ ਫਿਰ ਵੀ ਨਿਰਦੋਸ਼ ਰਿਹਾ। ਚੌਥਾ ਕਾਰਨ, ਮਸੀਹ ਦੇ ਦੇਹ ਧਾਰਨ ਦਾ ਖਾਸ ਮਕਸਦ ਇਹ ਸੀ ਕਿ ਸਾਰੇ ਲੋਕ ਜੋ ਪਾਪ ਦੇ ਅਧੀਨ ਹਨ, ਯਿਸੂ ਦੇ ਵਸੀਲੇ ਦੂਸਰੀ ਵਾਰੀ ਜਨਮ ਲੈ ਕੇ ਬਪਤਿਸਮੇ ਦੇ ਵਿੱਚ ਖੁਦਾ ਦੇ ਬੱਚੇ ਬਣ। ਜਿਸ ਤਰ੍ਹਾਂ ਯੋਹੰਨਾ ਲਿਖਦਾ ਹੈ, ਉਹਨਾਂ ਦਾ ਜਨਮ ਲਹੂ ਤੋਂ ਨਹੀਂ, ਨਾ ਸਰੀਰਕ ਇੱਛਾ ਤੋਂ ਅਤੇ ਨਾ ਹੀ ਆਦਮੀ ਦੀ ਇੱਛਾ ਤੋਂ ਹੋਇਆ, ਸਗੋਂ ਉਹ ਪਰਮੇਸ਼ਵਰ ਦੀ ਆਪਣੀ ਇੱਛਾ ਨਾਲ ਖੁਦਾ ਦੀ ਸੰਤਾਨ ਬਣੀ। ਮਰੀਅਮ ਔਰਤਾਂ ਵਿੱਚੋਂ ਧਨ, ਤੂੰ ਧਨ ਹੈ ਜਿਸਨੇ ਪ੍ਰਭੂ ਦੀਆਂ ਗੱਲਾਂ 'ਤੇ ਵਿਸ਼ਵਾਸ ਕੀਤਾ। ਔਰਤਾਂ ਵਿੱਚੋਂ ਧਨ ਹੈ, ਜਿਵੇਂ ਹੀ ਅਲਿਜ਼ਬਤ ਨੇ ਮਰੀਅਮ ਦਾ ਪ੍ਰਣਾਮ ਸੁਣਿਆ, ਉਸਦੀ ਕੁੱਖ ਵਿੱਚ ਬੱਚਾ ਉੱਛਲ ਪਿਆ। ਉਸ ਵੇਲੇ ਅਲਿਜ਼ਬਤ ਪਵਿੱਤਰ ਆਤਮਾ ਨਾਲ ਭਰ ਗਈ। ਮਰੀਅਮ ਦੀ ਹਜ਼ੂਰੀ ਅਲਿਜ਼ਬਤ ਨੂੰ ਪਵਿੱਤਰ ਆਤਮਾ ਨਾਲ ਭਰ ਦਿੰਦੀ ਹੈ। ਮਰੀਅਮ ਨੂੰ ਅਲਿਜ਼ਬਤ ਨਾਲੋਂ ਮਹਾਨ ਵਿਖਾਇਆ ਗਿਆ ਹੈ। ਬੇਸ਼ੱਕ ਅਲਿਜ਼ਬਤ ਹਰੂਨ ਦੇ ਘਰਾਣੇ ਵਿੱਚੋਂ ਹੈ ਅਤੇ ਉਸਨੇ ਆਪਣੀ ਜ਼ਿੰਦਗੀ ਖੁਦਾ ਦੀ ਵਿਵਸਥਾ ਅਨੁਸਾਰ ਬਤੀਤ ਕੀਤੀ, ਪਰ ਫਿਰ ਵੀ ਮਰੀਅਮ ਦੀ ਹਜ਼ੂਰੀ ਅਤੇ ਪ੍ਰਣਾਮ ਹੀ ਅਲਿਜ਼ਬਤ ਅਤੇ ਉਸਦੇ ਬੱਚੇ ਨੂੰ ਪਵਿੱਤਰ ਆਤਮਾ ਨਾਲ ਭਰ ਦਿੰਦਾ ਹੈ। ਮਰੀਅਮ ਇੱਥੇ ਇੱਕ ਵਕੀਲਾ ਦਾ ਰੋਲ ਅਦਾ ਕਰਦੀ ਹੈ। ਅਲਿਜ਼ਬਤ ਪਵਿੱਤਰ ਆਤਮਾ ਨਾਲ ਭਰ ਗਈ ਅਤੇ ਉੱਚੀ ਆਵਾਜ਼ ਦੇ ਕੇ ਬੋਲੀ, ਤੂੰ ਔਰਤਾਂ ਵਿੱਚੋਂ ਧਨ ਹੈ ਅਤੇ ਧਨ ਹੈ ਤੇਰੀ ਕੁੱਖ ਦਾ ਫਲ।
ਅਸੀਂ ਪਾਕ ਅੰਜੀਲ ਵਿੱਚ ਪੜ੍ਹਦੇ ਹਾਂ ਕਿ ਮਰੀਮ ਨੇ ਅਜੇ ਤੱਕ ਆਪਣੇ ਕੁੱਖ ਦੇ ਇਲਾਹੀ ਭੇਦ ਬਾਰੇ ਕਿਸ ਨੂੰ ਨਹੀਂ ਸੀ ਦੱਸਿਆ, ਅਲਜ਼ਬਤ ਨੂੰ ਵੀ ਨਹੀਂ। ਫਿਰ ਅਲਜ਼ਬਤ ਇਸ ਬਾਰੇ ਕਿਵੇਂ ਜਾਣ ਗਈ? ਇਹ ਸਾਫ਼ ਹੈ ਕਿ ਸਿਰਫ ਪਵਿੱਤਰ ਆਤਮਾ ਹੀ ਇਸ ਬਾਰੇ ਅਲਜ਼ਬਤ ਨੂੰ ਜਾਣਕਾਰੀ ਦਿੰਦੀ ਹੈ। ਇਹ ਭਵਿੱਖਬਾਣੀ ਹੈ। ਪਵਿੱਤਰ ਆਤਮਾ ਹੀ ਮੁਕਤੀ ਦੀ ਯੋਜਨਾ ਵਿੱਚ ਮਰੀਮ ਦੇ ਰੋਲ ਬਾਰੇ ਅਲਜ਼ਬਤ ਨੂੰ ਜਾਣਕਾਰੀ ਦਿੰਦੀ ਹੈ। ਸਾਨੂੰ ਇਹ ਵੀ ਸਮਝਣਾ ਚਾਹੀਦਾ ਹੈ ਕਿ ਇਹ ਭਵਿੱਖਬਾਣੀ ਮਨੁੱਖੀ ਨਹੀਂ, ਸਗੋਂ ਖੁਦਾਈ ਹੈ। ਮਰੀਮ ਔਰਤਾਂ ਵਿੱਚੋਂ ਧਨ ਹੈ। ਇਹ ਇੱਕ ਤਰ੍ਹਾਂ ਨਾਲ ਕਲੀਸਿਆ ਦੇ ਇਮਾਨ ਦੀ ਪਹਿਲੀ ਯੋਜਨਾ ਹੈ, ਜਿਸ ਤਰ੍ਹਾਂ ਕਿ ਸੰਤ ਲੂਕਾ ਆਪਣੀ ਅੰਜੀਲ ਵਿੱਚ ਫਰਮਾਉਂਦਾ ਹੈ। ਜਿਸ ਤਰ੍ਹਾਂ ਸਾਨੂੰ ਪਹਿਲੇ ਗਵਾਹਾਂ ਨੇ ਦੱਸਿਆ, ਜਿਨ੍ਹਾਂ ਨੇ ਆਪਣੀ ਅੱਖੀ ਸਭ ਕੁਝ ਵੇਖਿਆ ਅਤੇ ਪ੍ਰਚਾਰ ਕੀਤਾ। ਮਰੀਮ ਦੀ ਖੁਦਾ ਦੀ ਯੋਜਨਾ ਵਿੱਚ ਹੋਰ ਵੀ ਇੱਜ਼ਤ ਵੱਧ ਜਾਂਦੀ ਹੈ ਜਦੋਂ ਅਲਜ਼ਬਤ ਕਹਿੰਦੀ ਹੈ, ਇਹ ਮੇਰੇ ਧਨ ਭਾਗ ਹਨ ਕਿ ਮੇਰੇ ਪ੍ਰਭੂ ਦੀ ਮਾਂ ਮੇਰੇ ਕੋਲ ਚੱਲ ਕੇ ਆਈ ਹੈ। ਅਲਜ਼ਬਤ ਮਰੀਮ ਦੇ ਦਰਸ਼ਨ ਨੂੰ ਆਪਣੇ ਲਈ ਇੱਕ ਅਸੀਸ ਸਮਝਦੀ ਹੈ। ਅਲਜ਼ਬਤ ਮਰੀਮ ਨਾਲ ਕਾਫ਼ੀ ਵੱਡੀ ਅਤੇ ਅਮੀਰ ਵੀ ਹੈ। ਉਸ ਦੀ ਸਮਾਜ ਵਿੱਚ ਇੱਜ਼ਤ ਅਤੇ ਮਾਣ ਹੈ। ਉਹ ਪੁਰੋਹਿਤ ਯਕਰੀਆ ਦੀ ਪਤਨੀ ਹੈ। ਉਹ ਬੱਚੇ ਤੋਂ ਵਾਂਝੀ ਸੀ, ਪਰ ਹੁਣ ਖੁਦਾ ਨੇ ਉਸ ਨੂੰ ਚਮਤਕਾਰ ਦਿਖਾਇਆ ਹੈ ਅਤੇ ਉਹ ਆਪਣੀ ਕੁੱਖ ਵਿੱਚ ਬੱਚੇ ਇੱਕ ਨਬੀ ਨੂੰ ਲਈ ਫਿਰਦੀ ਹੈ। ਬੇਸ਼ੱਕ ਅਲਜ਼ਬਤ ਕੋਲ ਸਭ ਕੁਝ ਹੈ, ਫਿਰ ਵੀ ਉਹ ਮਰੀਮ ਅੱਗੇ ਆਪਣੇ ਆਪ ਨੂੰ ਛੋਟਾ ਸਮਝਦੀ ਹੈ। ਮਰੀਮ ਨੂੰ ਖੁਦਾ ਦੀਆਂ ਨਜ਼ਰਾਂ ਵਿੱਚ ਦੂਸਰੀਆਂ ਔਰਤਾਂ ਨਾਲੋਂ ਮਹਾਨ ਦਿਖਾਇਆ ਗਿਆ ਹੈ। ਅਲਜ਼ਬਤ ਮਰੀਮ ਵਿੱਚ ਖੁਦਾ ਦੀ ਮਾਂ ਵੇਖਦੀ ਹੈ। ਕਰੀਊਸ ਜਨਾਨੀ ਭਾਸ਼ਾ ਦਾ ਇੱਕ ਸ਼ਬਦ ਹੈ ਜੋ ਪੁਰਾਣੇ ਨੇ ਵਿੱਚ ਯਹੋਵਾ ਲਈ ਵਰਤਿਆ ਜਾਂਦਾ ਸੀ। ਇਹ ਪਵਿੱਤਰ ਆਤਮਾ ਹੈ ਜੋ ਅਲਜ਼ਬਤ ਨੂੰ ਇਸ ਮਹਾਨ ਪੇਰ ਸਮਝਣ ਦੀ ਸ਼ਕਤੀ ਦਿੰਦੀ ਹੈ। ਮਰੀਮ ਖੁਦਾ ਦੀ ਮਾਂ ਬਣਨ ਦੁਆਰਾ ਸਾਰੀਆਂ ਔਰਤਾਂ ਵਿੱਚੋਂ ਧਨ ਹੈ। ਕਹਿਣ ਦਾ ਮਤਲਬ ਇਹ ਹੈ ਕਿ ਉਸਦੀ ਕੁੱਖ ਦਾ ਫਲ ਉਸਨੂੰ ਮਹਾਨ ਬਣਾਉਂਦਾ ਹੈ। ਅਲਜ਼ਬਤ ਵੀ ਮਰੀਮ ਦੇ ਵਿਸ਼ਵਾਸ ਦੀ ਤਾਰੀਫ ਕਰਦੀ ਹੈ। ਤੂੰ ਧਨ ਹੈ ਜਿਸਨੇ ਪ੍ਰਭੂ ਦੀਆਂ ਗੱਲਾਂ 'ਤੇ ਵਿਸ਼ਵਾਸ ਕੀਤਾ ਹੈ ਕਿ ਉਹ ਜ਼ਰੂਰ ਪੂਰੀਆਂ ਹੋਣਗੀਆਂ, ਕਿਉਂਕਿ ਯਿਸੂ ਨੇ ਥੋਮਸ ਨੂੰ ਕਿਹਾ ਸੀ, ਧਨ ਉਹ ਹਨ ਜਿਹੜੇ ਬਿਨਾਂ ਵੇਖਿਆ ਮੇਰੇ 'ਤੇ ਵਿਸ਼ਵਾਸ ਕਰਦੇ ਹਨ। ਇੱਕ ਵਾਰੀ ਯਿਸੂ ਸਿੱਖਿਆ ਦੇ ਰਹੇ ਸਨ ਅਤੇ ਭੀੜ ਵਿੱਚੋਂ ਇੱਕ ਔਰਤ ਨੇ ਉੱਚੀ ਆਵਾਜ਼ ਨਾਲ ਕਿਹਾ, ਧਨ ਉਹ ਮਾਂ ਜਿਸ ਤੈਨੂੰ ਜਨਮ ਦਿੱਤਾ ਹੈ ਅਤੇ ਉਹ ਛਾਤੀਆਂ ਜਿਨ੍ਹਾਂ ਨੇ ਤੈਨੂੰ ਚੁੰਗਾਇਆ ਹੈ। ਉਹ ਔਰਤ ਯਿਸੂ ਨੂੰ ਜ਼ਰੂਰ ਵੇਖ ਰਹੀ ਹੋਵੇਗੀ ਅਤੇ ਉਸਦੀ ਸਿੱਖਿਆ ਤੋਂ ਪ੍ਰਭਾਵਿਤ ਹੋਈ ਹੋਵੇਗੀ। ਯਿਸੂ ਦੀ ਸ਼ਖਸੀਅਤ ਅਤੇ ਸਿੱਖਿਆ ਨੇ ਉਸ ਔਰਤ ਨੂੰ ਛੋਇਆ ਹੋਵੇਗਾ। ਦੂਸਰੇ ਸ਼ਬਦਾਂ ਵਿੱਚ, ਇਸ ਔਰਤ ਨੇ ਇੱਕ ਮਾਂ ਹੋਣ ਦੇ ਨਾਤੇ ਯਿਸੂ ਦੀ ਮਾਂ ਦੀ ਮਹਾਨਤਾ ਨੂੰ ਪਛਾਣਿਆ, ਜਿਸ ਨੇ ਉਸਨੂੰ ਪਾਲਿਆ ਹੈ। ਯਿਸੂ ਨੇ ਅੱਗੇ ਬਹੁਤ ਚੰਗਾ ਉੱਤਰ ਦਿੱਤਾ, ਹਾਂ ਇਹ ਸੱਚ ਹੈ, ਪਰ ਉਹ ਲੋਕ ਹੀ ਜ਼ਿਆਦਾ ਧਨ ਹਨ ਜਿਹੜੇ ਖੁਦਾ ਦਾ ਵਚਨ ਸੁਣਦੇ ਅਤੇ ਉਸ ਉੱਤੇ ਚੱਲਦੇ ਹਨ। ਇਹ ਇੱਕ ਮਹਾਨ ਸੱਚਾਈ ਦਾ ਪ੍ਰਕਾਸ਼ ਹੈ। ਯਿਸੂ ਇੱਥੇ ਇਹ ਸਪਸ਼ਟ ਕਰਦਾ ਹੈ ਕਿ ਮਾਂ ਦਾ ਨਿਚੋੜ ਅਤੇ ਸੋਮਾ ਸਰੀਰ ਨਾਲੋਂ ਜ਼ਿਆਦਾ ਰੂਹਾਨੀ ਹੈ। ਇਹ ਸੰਭਵ ਨਹੀਂ ਕਿ ਇੱਕ ਨੂੰ ਕੁੱਖ ਵਿੱਚ ਰੱਖ ਕੇ ਅਤੇ ਛਾਤੀਆਂ ਝੁੰਘਾ ਕੇ ਮਾਂ ਪੁਣੇ ਦੀ ਮਿਠਾਸ ਦੇ ਸਕਦੇ ਹਾਂ, ਅਤੇ ਇਹ ਵੀ ਜ਼ਰੂਰੀ ਨਹੀਂ ਕਿ ਇੱਕ ਮਾਂ ਆਪਣੀਆਂ ਜ਼ਿੰਮੇਵਾਰੀਆਂ ਨੂੰ ਚੰਗੀ ਤਰ੍ਹਾਂ ਪੂਰਾ ਕਰਕੇ ਆਪਣੇ ਮਾਂ ਪੁਣੇ ਦਾ ਸਬੂਤ ਦੇਵੇ। ਸਗੋਂ ਇਸ ਦੀ ਜਗ੍ਹਾ 'ਤੇ ਇਹ ਖੁਦਾ ਦੇ ਸ਼ਬਦਾਂ ਦਾ ਆਗਿਆਕਾਰੀ ਹੋਣਾ ਹੈ ਕਿ ਮਾਂ ਆਪਣੇ ਬੱਚੇ ਨੂੰ ਯਿਸੂ ਵਾਂਗ ਬਣਾ ਸਕਦੀ ਹੈ ਜੇਕਰ ਉਹ ਖੁਦਾ ਦੇ ਸ਼ਬਦਾਂ ਅਨੁਸਾਰ ਚੱਲਦੀ ਹੈ ਅਤੇ ਆਪਣੀ ਕੁੱਖ ਦੇ ਫਲ ਨੂੰ ਖੁਦਾ ਦਾ ਤੋਹਫ਼ਾ ਸਮਝ ਕੇ ਉਸਦੀ ਦੇਖਭਾਲ ਕਰਦੀ ਹੈ।